ਵਾਹਿਗੁਰੂ ਗੁਰੂ ਪ੍ਰਸਾਦ ਸਿੰਘ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰਾਂ ਦੇ ਪਵਿੱਤਰ ਬਚਨ ਜਿਹਾ ਚੀਰੀ ਲਿਖਿਆ ਤਿਹਾ ਹੁਕਮ ਕਮਾਏ ਕੱਲੇ ਆਵੇਂ ਨਾਨਕਾ ਸਦੇ ਉੱਠੀ ਜਾਏ ਦੇ ਅਟਲ ਹੁਕਮ ਅੰਦਰ ਬੀਬੀ ਜਸਵੰਤ ਕੌਰ ਜੀ ਸਰੈਣ ਪਰਮਾਤਮਾ ਵੱਲੋਂ ਬਖਸ਼ਿਸ਼ ਕੀਤੀ ਹੋਈ ਆਰਜਾ ਭੋਗ ਦੇ ਪਿਛਲੇ ਦਿਨੀ ਪਰਿਵਾਰ ਨੂੰ ਸਦੀ ਵਿਛੋੜਾ ਦੇ ਕੇ ਪਰਲੋਗਮਨ ਕਰ ਗਏ ਸਨ। ਅੱਜ ਅਸੀਂ ਸਾਰੇ ਹੀ ਉਹਨਾਂ ਦੇ ਅੰਤਮ ਸੰਸਕਾਰ 'ਤੇ ਇਸ ਅਸਥਾਨ 'ਤੇ ਪਹੁੰਚੇ ਹਾਂ। ਪਹਿਲਾਂ ਸਾਰੇ ਮਿਲ ਕੇ ਆਪਾਂ ਅੰਮ੍ਰਿਤਮਈ ਬਾਣੀ ਜਪਜੀ ਸਾਹਿਬ ਦਾ ਜਾਪ ਕਰਾਂਗੇ, ਉਪਰੰਤ 10 ਮਿੰਟ ਗੁਰਬਚਨਾਂ ਦੀ ਵਿਚਾਰ, ਫਿਰ ਸਾਰੇ ਹੀ ਮਿਲ ਕੇ ਬੀਬੀ ਜਸਵੰਤ ਕੌਰ ਸਰੈਣ ਦੀ ਅੰਤਿਮ ਅਰਦਾਸ ਕਰਾਂਗੇ ਆਪਾਂ। ਅਰਦਾਸ ਤੋਂ ਉਪਰੰਤ ਉਹਨਾਂ ਦਾ ਮ੍ਰਿਤਕ ਸਰੀਰ ਧਾਰਮਿਕ ਰਜਾਦਾ ਅਨੁਸਾਰ ਅਗਨ ਪੇਟਾ ਕੀਤਾ ਜਾਵੇਗਾ। ਉਪਰੰਤ ਸੋਹਲੀ ਜੀ ਦਾ ਜਾਪ, ਫਿਰ ਅਰਦਾਸ ਹੋਵੇਗੀ, ਫਿਰ ਆਪਾਂ ਸਾਰੇ ਹੀ ਸਰੀ ਵਿਖੇ ਗੁਰਦੁਆਰਾ ਸਾਹਿਬ ਦਸ਼ਮੇਸ਼ ਦਰਬਾਰ ਵਿਖੇ ਪਹੁੰਚਾਂਗੇ। ਰੱਖੇ ਹੋਏ ਸਾਹਿਬ ਪਾਠ ਦੀ ਸੰਪੂਰਨਤਾ ਹੋਵੇਗੀ, ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੋਵੇਗੀ। ਇਹ ਸੰਖੇਪ ਵਿੱਚ ਸਭ ਨੂੰ ਬੇਨਤੀ ਹੈ, ਸੋ ਆਓ ਸਾਰਿਆਂ ਨੂੰ ਬੇਨਤੀ ਹੈ ਮਿਲ ਕੇ ਸਾਰੇ ਹੀ ਅੰਮ੍ਰਿਤਮਈ ਬਾਣੀ ਜਪਜੀ ਸਾਹਿਬ ਦਾ ਜਾਪ ਕਰੀਏ ਜੀ। ਸਤਨਾਮ ਵਾਹਿਗੁਰੂ, ਵਾਹਿਗੁਰੂ ਸਾਹਿਬ ਜੀ ਇੱਕ ਓਅੰਕਾਰ। ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸਹਿਬ ਅੰਗੁਰ ਪ੍ਰਸਾਦ ਜਪ ਆਸ ਸਚ ਜੁਗਾ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ ਸੋਚੈ ਸੋਚ ਨ ਹੋਵਈ ਜੇ ਸੋਚੀਨ ਲੱਖ ਵਾਰ ਚੁੱਪੈ ਚੁੱਪ ਨ ਹੋਵਈ ਜੇ ਲਾਏ ਰਹਾਂ ਲਿਵਤਾਰ ਭੁਖਿਆ ਭੁੱਖ ਨਾ ਉੱਤਰੀ ਜੇ ਬੰਨਾ ਪੁਰੀਆਂ ਭਾਰ ਸਹਿ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੈ ਨਾਲ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ ਹੁਕਮ ਰਜ਼ਾਈ ਚਲਣਾ ਨਾਨਕ ਲਿਖਿਆ ਨਾਲ ਹੁਕਮੀ ਹੋਮਨ ਆਕਾਰ ਹੁਕਮ ਨ ਕਹਿਆ ਜਾਈ ਹੁਕਮੀ ਹੋਮਨ ਜੀ ਹੁਕਮ ਲੈ ਵਡਿਆਈ ਹੁਕਮੀ ਉੱਤਮ ਨੀਚ ਹੁਕਮ ਲਿਖ ਦੁੱਖ ਸੁਖ ਪਾਈਐ ਇੱਕ ਨਾ ਹੁਕਮੀ ਬਖਸ਼ੀਸ਼ ਇੱਕ ਹੁਕਮੀ ਸਦਾ ਭਵਾਈਐ ਹੁਕਮੈ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਏ ਨਾਨਕ ਹੁਕਮੈ ਜੇ ਬੁਝੈ ਤਾ ਹਉਮੈ ਕਹੈ ਨਾ ਕੋਏ ਗਾਵੈ ਕੋ ਤਾਣ ਹੋਵੈ ਕਿਸੈ ਤਾਣ ਗਾਵੈ ਕੋ ਦਾ ਜਾਣੈ ਨਿਸ਼ਾਨ ਗਾਵੈ ਕੋ ਗੁਣ ਵਡਿਆਈਆਂ ਚਾਰ ਗਾਵੈ ਕੋ ਵਿਦਿਆ ਵਿਖਮ ਵੀ ਚਾਰ ਗਾਵੈ ਕੋ ਸਾਇ ਕਰੇ ਤਨ ਖੇਹੇ ਗਾਵੈ ਕੋ ਜੀ ਲੈ ਫਿਰ ਦੇਹੇ ਗਾਵੈ ਕੋ ਜਾਪੈ ਦਿਸੈ ਦੂਰ ਗਾਵੈ ਕੋ ਵੇਖੈ ਹਾਦਰਾ ਹਦੂਰ ਕਥਨਾ ਕਥੀ ਨਾ ਆਵੈ ਤੋਟ ਕਥ ਕਥ ਕਥੀ ਕੋਟੀ ਕੋਟ ਕੋਟ ਦੇਂਦਾ ਦੇ ਲੈਂਦੇ ਥੱਕ ਪਾਹੇ ਜੁਗਾਂ ਜੁਗੰਤਰ ਖਾਹੀ ਖਾਹੇ ਹੁਕਮੇ ਹੁਕਮ ਚਲਾਏ ਰਾਹਾ ਨਾਨਕ ਵਿਕਸੈ ਵੇ ਪ੍ਰਵਾਹ ਸਾਚਾ ਸਹਿਬ ਸਾਚ ਨਾਏ ਭਾਖਿਆ ਭਾਉ ਅਪਾਰ ਆਖੇ ਮੰਗੈ ਦੇਹੇ ਦੇਹੇ ਦਾਤ ਕਰੇ ਦਾਤਾਰ ਫੇਰ ਕੇ ਅੱਗੇ ਰੱਖੀਐ ਜੇ ਦਿਸੈ ਦਰਬਾਰ ਮੂੰਹੋਂ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ ਕਰਮੀ ਆਵੈ ਕੱਪੜਾ ਨਦਰੀ ਮੋਖ ਦੁਆਰ ਨਾਨਕ ਏਵੈ ਜਾਣੀਐ ਸਭ ਆਪੇ ਸਚਿਆਰ ਥਾਪਿਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਜਿਨ ਸੇਵਿਆ ਤਿਨ ਪਾਇਆ ਮਾਨ ਨਾਨਕ ਗਾਵੀਐ ਗੁਣੀ ਨਿਧਾਨ ਗਾਵੀਐ ਸੁਣੀਐ ਮਨ ਰੱਖੀਐ ਭਾਓ ਦੁੱਖ ਪਰ ਹਰ ਸੁਖ ਘਰ ਲੈ ਜਾਏ ਗੁਰਮੁਖ ਨਾਦੰ ਗੁਰਮੁਖ ਵੇਦੰ ਗੁਰਮੁਖ ਰਹਿਆ ਸਮਾਈ ਗੁਰ ਈਸ਼ਰ ਗੁਰ ਗੋਰਖ ਬਰਮਾ ਗੁਰ ਪਾਰਬਤੀ ਮਾਈ ਜੇ ਹਉ ਜਾਣਾ ਆਖਾ ਨਾਹੀਂ ਕਹਿਣਾ ਕਥਨ ਨਾ ਜਾਈ
गुरा एक देह बुझाई सबना जियां का एक दाता सो मैं विसर ना जाई तीर्थ नावां जेतिस भावां विण भाणे के नाए करी जेती सिरठ उपाई वेखां विण करमां के मिलै लई मत विच रतन जवाहर माणक जे एक गुर की सिख सुनी गुरा एक देह बुझाई सबना जियां का एक दाता सो मैं विसर ना जाई जे जुग चारे आर जा होर दसूनी होए नवा खंडा विच जानिए नाल चले सब कोए चंगा नाओ रखाए कै जस कीरत जग ले जे तिस नदर ना आवई तां वात ना पुछै के कीटा अंदर कीट कर दोषी दोस तरे नानक निर्गुण गुण करे गुणवंत्या गुण दे ते हा कोय ना सुजई जे तिस गुण कोय करे सुनै सिद्ध पीर सुरनाथ सुनै धर तवल आकाश सुनै दीप लो पाताल सुनै पोह न सकै काल नानक भगतां सदा विगास सुनै दुख पाप का नास सुनै ईश्वर ब्रह्मा इंद सुनै मुख सलाहण मंद सुनै जोग जुग तन भेद सुनै सास समृत वेद नानक भगतां सदा विगास सुनै दुख पाप का नास सुनै सत संतोख ज्ञान सुनै अठ सठ का इशनान सुनै पढ़ पढ़ पा मेहमान सुनै लागै सहज ध्यान नानक भगतां सदा विगास सुनै दुख पाप का नास सुनै सरा गुणा के गाहा सुनै शेख पीर पातशाह सुनै अंधे पावे राहा सुनै हाथ हुए सगाहा नानक भगतां सदा विगास सुनै दुख पाप का नास मन्ने की गत कही ना जाए जे को कह पिछै पछताए कागद कलम न लिखन हार मन्ने का बह करन विचार ऐसा नाम निरंजन होए जे को मन जाने मन कोए मन्नै सुरत होवै मन बुद्ध मन्नै सगल भवन की सुध मन्नै मोह चोटा ना खाए मन्नै जम कै साथ ना जाए ऐसा नाम निरंजन होए जे को मन जाने मन कोए मन्नै मार्ग ठाक ना पाए मन्नै पथ स्यो प्रगट जाए मन्नै मग ना चलै पंथ मन्नै धर्म से तीसन बंध ऐसा नाम निरंजन होए जे को मन जाणै मन कोए मन्नै पावें मोख द्वार मन्नै परवार ऐसा आधार मन्नै तरै तारे गुर सिख मन्नै नानक भवें ना भिख ऐसा नाम निरंजन होए जे को मन जाणै मन कोए पंच परवान पंच प्रधान पंचे पावें दरगे मान पंचे सोहें दारा जान पंचा का गुर एक ध्यान जे को कह करे विचार करते कह करने नाहीं सुमार तौल धर्म दया का पूत संतोख थाप रख्या जिन सूत जे को बुझै होवै सचियार तवलै उपर केता पार धरती होर परै होर होर तिस्ते पार तलै कवन जोर जी जात रंगा के नाम सबना लिखिया उड़ी कुलाम एह लेखा लिख जाने कोए लेखा लिखिया केता होए केता तान सुआ लिहो रूप केती दात जाने कौन कूत कीता पसाओ एको कुवाओ तिस्ते होए लख दरियाओ कुदरत कौन कहाँ विचार वारिया ना जावा एक वार जो तुद भावै साई भली कार तू सदा सलामत निरंकार असंख जप असंख भाओ असंख पूजा असंख तप ताओ असंख ग्रंथ मुख वेद पाठ असंख योग मन रहे उदास असंख भगत गुण ज्ञान विचार असंख सती असंख दातार असंख सूर मोह पाखसार असंख मोन लिवलाए तार कुदरत कौन कहाँ विचार वारिया ना जावा एक वार जो तुद भावै साई भली कार तू सदा सलामत निरंकार असंख मूर्ख अंध कोर असंख चोर हराम खोर असंख अमर कर जाहें जोर असंख गल वढ हत्या कमाहें असंख पापी पाप कर जाहें असंख कूड़ियार कूड़े फिराहें असंख मलेश मल भख खाहें असंख निंदक सिर करें भार नानक नीच कहे विचार वारिया ना जावा एक वार जो तुद भावै साई भली कार तू सदा सलामत निरंकार
असंख नाम असंख थाम अगम अगम असंख लो असंख हैं सिर भार होए अखरी नाम अखरी सलाह अखरी ज्ञान गीत गुणगाह अखरी लिखण बोलण बाण अखरां सिर संजोग वखाण जिन एह लिखे ते सिर नाहें जे फुरमाए ते ते पाहें जेता कीता तेता नाओ विण नावै नाहीं को थाओ कुदरत कौन कहां विचार वारिया ना जावां एक वार जो तुद भावै साई भली कार तू सदा सलामत निरंकार भरियै हथ पैर तन देहे पाणी धोतै उतर सखेहे मूत पलीती कपड़ होए दे साबून लईऐ ओह धोए भरियै मत पापां कै संग ओह धोपै नावें कै रंग पुन्नी पापी आखण नाहें कर कर करना लिख लै जाहो आपे बीजा पे ही खाहो नानक हुकमी आवो जाहो तीरथ तप दया दत्त दान जे को पावै तिल का मान सुनिया मनिया मन कीता भाओ अंतरगत तीर्थ मल नहाओ सब गुण तेरे मनाही कोए विण गुण कीते भगत न होए स्वस्थ आथ बाणी बरमाओ सत सुहाण सदा मन चाओ कवण सुवेला वक्त कवण कवण थित कवण वार कवण सिरुती माहा कवण जित होआ आकार वेल न पाईआ पंडती जे होवै लेख पुराण वक्त न पायो कादियाँ जे लिखन लेख कुरान थित वार न जोगी जाणै रुत माहा न कोई जा करता सिर ठीको साजे आपे जाणै सोई किव कर आखां किव सलाही क्यों वरनी किव जाणा नानक आखण सब को आखै एक दू एक सियाणा वड्डा सह वड्डी नाई कीता जाका होवै नानक जे को आपो जाणै अगै गयाना सोहै पातालां पाताल लख आगासां आगास ओड़क ओड़क भाल थके वेद कहन एक वात सहस अठार कहन कतेबा असुलू एक धात लेखा होए तां लिखियै लेखै होए विनाश नानक वड्डा आखियै आपे जाणै आप सलाह ही सलाहे एती सुरत ना पाईआ नदियां अते वाह पवें समुंद ना जाणी है समुंद शाह सुल्तान गिरहा सेती माल धन कीड़ी तुल ना होवनी जित समनु ना विसरें अंत ना सिफती कहण ना अंत अंत ना करणै देण ना अंत अंत न वेखण सुन न अंत अंत न जापै क्या मन मंत अंत न जापै कीता आकार अंत न जापै पारावार अंत कारण केते बिल्लाहे ताके अंत न पाए जाहे एह अंत न जाणै कोए बहुता कहिया बहुता होए वड्डा सहब ऊचा थाओ ऊचे ऊपर ऊचा नाओ एवड ऊचा होवै कोए तिस ऊचे को जाणै सोए जेवड आप जाणै आप आप नानक नदरी करमी दात बहुता कर्म लिखिया ना जाए वड्डा दाता तिल ना तमाए केते मंगे जोद अपार केत्या गणत नहीं विचार केते खव तुट्टे वेकार केते लै लै मुकर पाहें केते मूर खाही खाहें केत्यां दुख पू सद मार एह पे दा तेरी दा तार बंद खलासी भाणै होए होर आख न सकै कोए जे को खायक आखण पाए ओह जाणै जेतियां मोह खाए आपे जाणे आपे दे आखें से पे के ई के जिस नौ बख्शे सिफत सलाह नानक पातशाही पातशाह अमोल गुण अमोल वापार अमोल वापार ये अमोल भंडार अमोल आवें अमोल जाहें अमोल पाए अमोला सुमाहें अमोल धर्म अमोल दीबाण अमोल तुल अमोल परवान अमोल बख्शीस अमोल निशान अमोल कर्म अमोल फरमान अमोलो अमोल आख्या ना जाए आख आख रहे लिवलाए आखें वेद पाठ पुराण आखें पढ़े करें वखयान आखें ब्रह्मे आखें इंद आखें गोपी तै गोविंद आखें ईश्वर आखें सिद्ध आखें केते कीते बुद्ध आखें दानव आखें देव आखें सुर नर मुन जन सेव केते आखे आखण पाहें केते कह कह उठ उठ जाहें एते कीते होर करें ता आख न सकें केई के जेवड भावै तेवड होए नानक जाणै साचा सोए
जे को आखै बोल विगाड़ तां लिखिया सिर गावारां गावार सो दर केहा सो कर केहा जितबै सर्ब संभाले वाजे नाद अनेक असंखा केते वावन हारे केते राग परिसों कही अनकेते गावन हारे गावें तोहनो पौन पाणी बै संतर गावै राजा धर्म द्वारे गावें चेत गुप्त लिख जाने लिख लिख धर्म विचारे गावें ईश्वर ब्रह्मा देवी सोहन सदा सवारे गावें इंद इंदासन बैठे देवत्यां दर नाले गावें सिद्ध समाधि अंदर गावन साध विचारे गावन जति सती संतोखी गावें वीर करारे गावन पंडित पन रखी सर जुग जुग वेदा नाले गावें मोहनिया मन मोहन सुरगा माश प्याले गावन रतन उपाए तेरे अठ सर तीर्थ नाले गावें जोध महाबल सूरा गावें खाणी चारे गावें खंड मंडलवर भंडा करका रखे तारे सेई तुदनो गावें जो तुद भावन रते तेरे भगत रसाले होर केते गावन से मैं चेतना आवन नानकिया विचारे सोई सोई सदा सच साहब साचा साची नाई हैपी होसी जाए ना जासी रचना जिन रचाई रंगी रंगी भाती कर कर जिनसी माया जिन उपाई कर कर वेखै कीता अपना जिव तिस दी वडियाई जो तिस भावै सोई कर सी हुक्म न करना जाई सो पातशाह शाह पात साहेब नानक रहन रजाई मुंदा संतोख सरम पत झोली ध्यान की करें बेभूत खिंथा काल कुआरी काया जुगत डंडा प्रतीत आई पंथी सगल जमाती मन जीतै जग जीत आदित से आदेश आद अनिल अनाद अनाहत जुग जुग एको वेस भुगत ज्ञान दया भंडारण घट घट वाजे नाद आप नाथ नाथी सब जा की रिद सिद्ध अवरा साध संयोग विजोग दोएं कार चलावें लेखे आवें भाग आदित से आदेश आद अनिल अनाद अनाहत जुग जुग एको वेस एका माई जुगत व्याई तिन चेले परवान एक संसारी एक भंडारी एक लाए दी बाण जिवत सुभावै तिवें चलावै जिव होवै फुरमान ओह वेखै ओना नदर न आवै बहुता एह विडाण आदित से आदेश आद अनिल अनाद अनाहत जुग जुग एको वेस आसन लोए लोए भंडार जो किश पाया सो एका वार कर कर वेखै सिरजनहार नानक सच्चे की साची कार आदित से आदेश आद अनिल अनाद अनाहत जुग जुग एको वेस एक दूजी बहु लख हो लख होवें लख वीस लख लख गेड़ा आखी एक नाम जगदीश ए तरह पत पवड़ियाँ चढ़िया होए इकीस सुन गल्ला आकाश की कीटा आई रीस नानक नदरी पाई है कूड़े कूड़े ठीस आखण जोर चुपै न है जोर जोर न मंगण देन न जोर जोर न जीवन मरण है जोर जोर न राज माल मन शोर जोर ना सुरती ज्ञान विचार जोर ना जुगती छुट्टै संसार जिस हथ जोर कर वेखै सोए नानक उत्तम नीच ना कोए राती रुती थिती वार पवन पाणी अग्नि पाताल तिस विच धरती थाप रखी धर्मसाल तिस विच जी जुगत के रंग तिन के नाम अनेक अनंत करमी करमी होए विचार सच्चा आप सच्चा दरबार तिथै सोहन पंच प्रवान नदरी करम पवै निशान कच पकाई उथै पाए नानक गया जापै जाए धर्म खंड का एहो तर्म ज्ञान खंड का आखोह करम केते पवन पाणी वै संतर केते कान महेश केते बरमें घाड़त घड़ियाँ रूप रंग के वेस केतियां कर्म भूमि मेर केते केते तू उपदेश केते इंद चांद सूर केते केते मंडल देश केते सिद्ध बुद्ध नाथ केते केते देवी वेश केते देवदान मुन केते केते रतन समुंद केतियां खाणी केतियां बाणी केते पात नरिंद केतियां सुरती सेवक केते नानक अंत ना अंत ज्ञान खंड मह ज्ञान प्रचंड तिथै नाद बनोद कोड़ आनंद सरम खंड की बाणी रूप तिथै घाड़त घड़िया बहुत अनूप
ਤਾਂ ਕੀਆਂ ਗੱਲਾਂ ਕਥੀਆਂ ਨਾ ਜਾਹੇ ਜੇ ਕੋ ਕਹਿ ਪਿਛੈ ਪਛਤਾਏ ਤਿੱਥੈ ਘੜੀਐ ਸੁਰਤ ਮਤ ਮਨ ਬੁੱਧ ਤਿੱਥੈ ਘੜੀਐ ਸੁਰਾਂ ਸਿੱਧਾਂ ਕੀ ਸੁਧ ਕਰਮ ਖੰਡ ਕੀ ਬਾਣੀ ਜੋਰ ਤਿੱਥੈ ਹੋਰ ਨਾ ਕੋਈ ਹੋਰ ਤਿੱਥੈ ਜੋਧ ਮਹਾਂਬਲ ਸੂਰ ਤਿੰਨ ਮਹਿ ਰਾਮ ਰਹਿਆ ਭਰਪੂਰ ਤਿੱਥੈ ਸੀਤੋ ਸੀਤਾ ਮਹਿਮਾ ਮਾਹੇ ਤਾਂ ਕੇ ਰੂਪ ਨ ਕਥਨੇ ਜਾਹੇ ਨਾ ਉਹ ਮਰੇ ਨ ਠਾਗੇ ਜਾਹੇ ਜਿਨ ਕੈ ਰਾਮ ਵਸੈ ਮਨ ਮਾਹੇ ਤਿੱਥੈ ਭਗਤ ਵਸੇ ਕੇ ਲੋ ਕਰੇ ਆਨੰਦ ਸੱਚਾ ਮਨ ਸੋਏ ਸੱਚ ਖੰਡ ਵਸੈ ਨਿਰੰਕਾਰ ਕਰ ਕਰ ਵੇਖੈ ਨਦਰ ਨਿਹਾਲ ਤਿੱਥੈ ਖੰਡ ਮੰਡਲ ਵਰ ਭੰਡ ਜੇ ਕੋ ਕਥੈ ਤਾਂ ਅੰਤ ਨਾ ਅੰਤ ਤਿੱਥੈ ਲੋ ਲੋ ਆਕਾਰ ਜਿਵ ਜਿਵ ਹੁਕਮ ਤਿਵੈ ਤਿਵਕਾਰ ਵੇਖੈ ਵਿਗਸੈ ਕਰ ਵਿਚਾਰ ਨਾਨਕ ਕਥਨਾ ਕਰੜਾ ਸਾਰ ਜਾਤ ਪਹਾਰਾ ਧੀਰ ਸੁਨਿਆਰ ਅਹਿਰਣ ਮਤ ਵੇਦ ਹਥਿਆਰ ਭਾਉ ਖੱਲਾ ਅਗਨ ਤਪ ਤਾਉ ਭਾਂਡਾ ਭਾਉ ਅਮਰ ਤਿਤ ਢਾਲ ਘੜੀਐ ਸ਼ਬਦ ਸੱਚੀ ਟਕਸਾਲ ਜਿਨ ਕਉ ਨਦਰ ਕਰਮ ਤਿਨਕਾਰ ਨਾਨਕ ਨਦਰੀ ਨਦਰ ਨਿਹਾਲ ਸਲੋਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੁਇੰਦਾਈ ਦਾਇਆ ਖੇਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੈ ਕੇ ਦੂਰ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਜਿਨੀ ਨਾਮ ਧਿਆਇਆ ਗਏ ਮਸ਼ਕਤ ਕਾਲ ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ ਅੰਮ੍ਰਿਤਮਈ ਬਾਣੀ ਜਪਜੀ ਸਾਹਿਬ ਦੇ ਜਾਪ ਸਰਵਣ ਕੀਤੇ ਹਨ। ਸਤਿਗੁਰਾਂ ਦੇ ਪਵਿੱਤਰ ਬਚਨ ਰਾਤੀ ਰੁੱਤੀ ਥਿੱਤੀ ਵਾਰ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸਾਲ। ਇਹ ਧਰਤੀ ਧਰਮ ਕਮਾਉਣ ਵਾਸਤੇ ਅਸੀਂ ਇਸ ਧਰਤੀ 'ਤੇ ਆਏ ਹਾਂ ਸਾਰੇ ਹੀ, ਅਤੇ ਹਰ ਮਨੁੱਖ ਕਰਮ ਕਰਨ ਵਾਸਤੇ ਆਇਆ ਹੈ। ਅਤੇ ਕਰਮ ਕਿਹੋ ਜਿਹੇ ਕਰਦੇ ਹਾਂ, ਜੋ ਜੋ ਵੀ ਕਰਮ ਆਪਾਂ ਕਰਦੇ ਹਾਂ, ਕਰਮ ਦੋ ਤਰ੍ਹਾਂ ਦੇ ਨੇ, ਇੱਕ ਚੰਗੇ ਕਰਮ ਇੱਕ ਮਾੜੇ ਕਰਮ। ਅਤੇ ਸਤਿਗੁਰੂ ਜੀ ਕਹਿੰਦੇ ਕਰਮੀ ਆਪੋ ਆਪਣੀ, ਆਪੋ ਆਪਣੇ ਕਰਮਾਂ ਕਰਕੇ ਆ। ਜੋ ਜੋ ਵੀ ਕਰਮ ਕਰ ਰਹੇ ਹਾਂ, ਹਰ ਇੱਕ ਕਰਮ ਨੂੰ ਪਰਮਾਤਮਾ ਸਾਡੇ ਕਰਮ ਨੂੰ ਦੇਖ ਰਿਹਾ ਹੈ। ਕਰਮੀ ਕਰਮੀ ਹੋਏ ਵਿਚਾਰ, ਸੱਚਾ ਆਪ ਸੱਚਾ ਦਰਬਾਰ। ਪਰਮਾਤਮਾ ਆਪ ਵੀ ਸੱਚਾ ਅਤੇ ਉਹਦਾ ਦਰਬਾਰ ਵੀ ਸੱਚਾ, ਇਸੇ ਕਰਕੇ ਕਹਿੰਦੇ ਆ ਕਿ ਉੱਥੇ ਧਰਮ ਦਾ ਰਾਜ ਹੈ। ਧਰਮ ਦਾ ਅਰਥ ਹੈ ਨਿਆਂ। ਪਰਮਾਤਮਾ ਦੇ ਦਰਬਾਰ ਵਿੱਚ ਉੱਥੇ ਹਰ ਇੱਕ ਦੇ ਨਾਲ ਨਿਆਂ ਹੁੰਦਾ ਹੈ। ਉੱਥੇ ਸੱਚੋ ਹੀ ਸੱਚ ਨਿਬੜੈ, ਚੁਣ ਵੱਖ ਕੱਢੇ ਜਜ ਮਾਲਿਆ, ਥਾਉ ਨਾ ਪਾਏ ਨ ਕੂੜਿਆਰ, ਮੂੰਹ ਕਾਲੇ ਦੋਜਕ ਚਾਲਿਆ, ਤੇਰੇ ਨਾਏ ਰੱਤੇ ਸੇ ਜਿਣ ਗਏ ਹਾਰ ਗਏ, ਸੇ ਠੱਗਣ ਵਾਲਿਆ ਲਿਖ ਨਾਵੇਂ ਧਰਮ ਬਹਾਲਿਆ। ਉੱਥੇ ਧਰਮ ਦਾ ਰਾਜ ਹੈ। ਅਤੇ ਹਰ ਇੱਕ ਮਨੁੱਖ ਦਾ ਜਿਹੜਾ ਕਰਮ ਹੈ, ਹਰ ਇੱਕ ਕਰਮ 'ਤੇ ਵਿਚਾਰ ਹੋਣੀ ਹੈ। ਅਸੀਂ ਜਿਹੜੇ ਚੰਗੇ ਕਰਮ ਕਰਦੇ ਹਾਂ, ਲੋਕਾਂ ਨੂੰ ਦਿਖਾ ਕੇ ਕਰਦੇ ਹਾਂ ਧਰਮ ਦੇ ਕਰਮ ਦੇ ਨਾਂ 'ਤੇ ਕਿ ਅਸੀਂ ਧਰਮ ਦੇ ਕਰਮ ਕਰ ਰਹੇ ਹਾਂ, ਪਰ ਸਤਿਗੁਰੂ ਜੀ ਜਿਹੜੇ ਅਸੀਂ ਛੁਪ ਕੇ ਕਰਦੇ ਹਾਂ ਅੰਦਰ ਵੜ ਕੇ, ਉਹਨਾਂ ਨੂੰ ਵੀ ਜਾਣਦੇ ਨੇ। ਪਰਮਾਤਮਾ ਉਹਨਾਂ ਨੂੰ ਵੀ ਜਾਣ ਰਿਹਾ ਹੈ, ਕਿਉਂਕਿ ਪਰਮਾਤਮਾ ਅੰਤਰਜਾਮੀ ਹੈ। ਪਰਮਾਤਮਾ ਸਾਡੇ ਹਰ ਇੱਕ ਕਰਮ ਨੂੰ ਜਾਣ ਰਿਹਾ ਹੈ ਅਤੇ ਹਰ ਇੱਕ ਕਰਮ ਦੀ ਵਿਚਾਰ ਹੋਣੀ ਹੈ। ਅਤੇ ਸਤਿਗੁਰੂ ਜੀ ਕਹਿੰਦੇ ਤੂੰ ਧਰਤੀ ਉੱਤੇ ਧਰਮ ਕਮਾਉਣ ਵਾਸਤੇ ਆਇਆ, ਇਸ ਕਰਕੇ ਧਰਤੀ ਦੇ ਉੱਤੇ ਜਦੋਂ ਲੋਕ ਦੇਖਦੇ ਨੇ ਸਤਿਗੁਰਾਂ ਦਾ ਬਚਨ ਆ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਧਰਮ ਕਮਾਵੈ ਸੋ ਧਰਮ ਨਾਉ ਹੋਵੈ, ਪਾਪ ਕਮਾਵੈ ਪਾਪੀ ਜਾਣੀਐ। ਕਹਿੰਦੇ ਕਿ ਲੋਕਾਂ 'ਚ ਰੱਬ ਵੱਸਦਾ ਲੋਕ ਦੇਖਦੇ ਨੇ। ਜਿਹੜਾ ਮਨੁੱਖ ਧਰਮ ਦੇ ਕਰਮ ਕਰਦਾ ਲੋਕ ਉਹਨੂੰ ਧਰਮੀ ਕਹਿੰਦੇ ਨੇ। ਸਾਰੇ ਚਾਹੁੰਦੇ ਨੇ ਕਿ ਇਸ ਕੋ ਆਸ਼ੀਰਵਾਦ ਲਈਏ, ਇਹ ਸਾਡੇ ਵਾਸਤੇ ਅਰਦਾਸ ਕਰੇ, ਤੁਹਾਨੂੰ ਥਾਪੜਾ ਦੇਵੇ, ਉਹਦੇ ਕੋਲ ਘੜੀ ਅਸੀਂ ਬੈਠੀਏ, ਕਿਉਂਕਿ ਇਹ ਧਰਮ ਦੇ ਕਰਮ ਕਰਦਾ, ਇਹ ਧਰਮੀ ਆ। ਅਤੇ ਪਾਪ ਕਮਾਵੈ ਪਾਪੀ ਜਾਣੀ, ਜਿਹੜਾ ਪਾਪ ਕਰਮ ਕਰਦਾ ਉਹਦੇ ਕੋਈ ਨੇੜੇ ਨਹੀਂ ਜਾਂਦਾ, ਉਹਦੇ ਕੋਈ ਪਾਣੀ ਨਹੀਂ ਪੀਂਦਾ, ਕਿਉਂਕਿ ਪਾਪੀ ਕਰਮ ਕਮਾਵਦੇ ਕਰਦੇ ਹਾਏ ਹਾਏ, ਨਾਨਕ ਜਿਉਂ ਮਥਨ ਮਧਾਣੀਆਂ ਤਿਉਂ ਮੱਥੇ ਧਰਮ ਰਾਏ।
ਅਤੇ ਪਰਮਾਤਮਾ ਨੇ ਸਾਨੂੰ ਸਰੀਰ ਦੇ ਕੇ ਮਨੁੱਖਾਂ ਨੂੰ ਅਤੇ ਸਾਡੇ ਅੰਦਰ ਉਸ ਪਰਮਾਤਮਾ ਨੇ ਆਪਣੀ ਜੋਤ ਰੱਖੀ ਹੈ ਅਤੇ ਹਰ ਇੱਕ ਮਨੁੱਖ ਨੂੰ ਸੂਝ ਦਿੱਤੀ ਹੈ, ਹਰ ਇੱਕ ਨੂੰ ਸੁਰਤ ਦਿੱਤੀ ਹੈ। ਕੋਈ ਸੁਰਤ ਤੋਂ ਵੀ ਹੋਣਾ ਨਹੀਂ ਰੱਖਿਆ, ਏਕਾ ਸੁਰਤ ਜੇਤੇ ਹੀ ਜੀ, ਸੁਰਤ ਵਿਹੂਣਾ ਕੋਏ ਨਾ ਕੀ, ਜੇਹੀ ਸੁਰਤ ਤੇਹਾ ਤਿੰਨ ਰਾਹ ਲੇਖਾ ਇੱਕੋ ਆਵੋ ਜਾ। ਹੁਣ ਜਿਹੋ ਜਿਹੀ ਮਨੁੱਖ ਦੀ ਸੁਰਤ ਆ ਉਹ ਜਿਹਾ ਰਾਹ ਚੁਣ ਲੈਂਦਾ, ਕੋਈ ਪਾਪ ਕਰਮ ਕਰਦਾ, ਕੋਈ ਚੰਗੇ ਕਰਮ ਕਰਦਾ, ਅਤੇ ਦੋਵੇਂ ਰਸਤੇ ਨੇ ਅਤੇ ਦੋਵੇਂ ਗੱਲਾਂ ਵਿਚਾਰੀਆਂ ਜਾਣੀਆਂ, ਤੀਸਰੀ ਗੱਲ ਕੋਈ ਨਹੀਂ ਹੈ। ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਅਸੀਂ ਕਿਹੋ ਜਿਹੇ ਕਰਮ ਕੀਤੇ ਨੇ, ਚੰਗੇ ਕਰਮ ਕੀਤੇ ਨੇ, ਮਾੜੇ ਕਰਮ ਕੀਤੇ ਨੇ, ਜਾਂ ਆਪਾਂ ਜਾਣਦੇ ਹਾਂ ਅਤੇ ਜਾਂ ਪਰਮਾਤਮਾ ਜਾਣਦਾ, ਦੂਸਰੇ ਨੂੰ ਹੀ ਪਤਾ। ਦੂਸਰਾ ਕਹਿੰਦਾ ਕਿ ਖਰੇ ਧਰਮੀ ਆ, ਧਰਮ ਦੇ ਕਰਮ ਕਰਦਾ, ਪਰ ਪਰਮਾਤਮਾ ਸਾਡੇ ਹਰ ਕਰਮ ਨੂੰ ਜਾਣਦਾ। ਅਸੀਂ ਆਪ ਵੀ ਜਾਣਦੇ ਕਿ ਅਸੀਂ ਆਪ ਕਿਹੋ ਜਿਹੇ ਕਰਮ ਕੀਤੇ ਨੇ। ਅਤੇ ਸਤਿਗੁਰੂ ਜੀ ਗੁਰੂ ਦੀ ਬਾਣੀ ਵਿੱਚ ਸਾਨੂੰ ਇਹੋ ਹੀ ਸਮਝਾਉਂਦੇ ਨੇ, ਹੇ ਭਾਈ ਇਹ ਸੰਸਾਰ ਜਿਹੜਾ ਜਗਤ ਹੈ ਇਹ ਮੁਸਾਫਰਖਾਨਾ, ਇੱਥੇ ਸਦਾ ਕਿਸੇ ਨੇ ਨਹੀਂ ਬੈਠ ਰਹਿਣਾ। ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰੀ ਆ। ਬਾਬਾ ਫਰੀਦ ਜੀ ਕਹਿੰਦੇ, ਫਰੀਦਾ ਕਿੱਥੇ ਤੈਂਡੇ ਮਾਪਿਆਂ, ਜਿੰਨੀ ਤੂੰ ਜਣਿਓ ਏ, ਤੈ ਪਾਸੋਂ ਓਏ ਲੱਦ ਗਏ, ਤੂੰ ਅਜੇ ਨਾ ਪਤੀਣਿਓ ਏ। ਸਾਡੇ ਮਾਤਾ ਪਿਤਾ, ਦਾਦਾ ਦਾਦੀ, ਅਨੇਕਾਂ ਭੈਣ ਭਰਾ, ਸੰਗੀ ਸਾਥੀ ਸਭ ਚਲੇ ਜਾ ਰਹੇ ਨੇ, ਵਾਰੀ ਵਾਰੀ ਚਲੇ ਜਾ ਰਹੇ ਨੇ, ਅਤੇ ਅਸੀਂ ਵੀ ਚਲੇ ਜਾਣਾ ਹੈ, ਕਿਸੇ ਨੇ ਟਿਕੇ ਨਹੀਂ ਰਹਿਣਾ। ਸਤਿਗੁਰੂ ਜੀ ਕਹਿੰਦੇ, ਚਿੰਤਾ ਤਾਂ ਕੀ ਕੀਜੀਐ ਜੋ ਅਣਹੋਣੀ ਹੋਏ। ਚਿੰਤਾ ਉਸ ਗੱਲ ਦੀ ਕਰਨੀ ਚਾਹੀਦੀ ਹੈ ਜਿਹੜੀ ਅਣਹੋਣੀ ਹੋ ਜਾਵੇ, ਕਿ ਕਿਸੇ ਨਾਲ ਨਹੀਂ ਹੋਈ, ਮੇਰੇ ਨਾਲ ਕਿਉਂ ਹੋਈ ਹੈ। ਚਿੰਤਾ ਤਾਂ ਕੀ ਕੀਜੀਐ, ਤਾਂ ਕੀ ਦਾ ਅਰਥ ਹੈ ਤਿਸ ਕੀ, ਉਸ ਗੱਲ ਦੀ ਚਿੰਤਾ ਕਰੀਏ ਜੋ ਅਣਹੋਣੀ ਹੋਵੇ, ਜੇ ਅਣਹੋਣੀ ਹੋ ਗਈ ਹੋਵੇ। ਪਰ ਸਤਿਗੁਰੂ ਜੀ ਕਹਿੰਦੇ, ਇਹ ਮਾਰਗ ਸੰਸਾਰ ਕੋ ਨਾਨਕ ਥਿਰ ਨਹੀਂ ਕੋਏ। ਜਿਹੜਾ ਮਾਰਗ ਸੰਸਾਰ ਦਾ ਰਸਤਾ ਨਾ, ਇੱਥੇ ਕੋਈ ਥਿਰ ਨਹੀਂ ਬੈਠਾ, ਕਿ ਇਤਨੇ ਸਾਲਾਂ ਦਾ ਇੱਥੇ ਬੈਠਾ ਇਹ ਗਿਆ ਨਹੀਂ ਹੈ। ਜੋ ਉਪਜਿਓ ਸੋ ਬਿਨਸ ਹੈ, ਪਰੋ ਆਜ ਕੈ ਕਾਲ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ ਜੰਜਾਲ। ਸਾਰੇ ਜੰਜਾਲਾਂ ਨੂੰ ਛੱਡ ਕੇ ਇੱਕ ਪਰਮਾਤਮਾ ਦਾ ਨਾਮ ਸਿਮਰ, ਕਿਉਂਕਿ ਨਾਮ ਸਿਮਰਨ ਕਰਕੇ। ਇਸ ਵਾਸਤੇ ਸਤਿਗੁਰਾਂ ਨੇ ਜ਼ੋਰ ਦਿੱਤਾ ਕਿ ਜਿਹੜਾ ਮਨੁੱਖ ਪਰਮਾਤਮਾ ਦਾ ਨਾਮ ਨੂੰ ਸਿਮਰਦਾ ਅਤੇ ਉਹ ਮਨੁੱਖ ਮੌਤ ਨੂੰ ਚੇਤੇ ਰੱਖਦਾ, ਕਿ ਹਮ ਆਦਮੀ ਹਾਂ ਇੱਕਦਮੇ ਮੋਹਲਤ ਮੋਹਤ ਨਾ ਜਾਣਾ। ਦਮ ਆ ਗਿਆ ਅਤੇ ਆਦਮੀ ਆ, ਜੇ ਦਮ ਬਾਹਰ ਗਿਆ ਅੰਦਰ ਨਹੀਂ ਗਿਆ ਤਾਂ ਮਿੱਟੀ ਦੀ ਢੇਰੀ ਹੈ। ਜਦੋਂ ਮਰੀਜ਼ ਨੂੰ ਆਪਾਂ ਦਾਖਲ ਕਰਾਉਂਦੇ ਹਾਂ, ਉਹਦਾ ਨਾਮ ਦਿੱਤੇ ਨਾਮ 'ਤੇ ਆਵਾਜ਼ ਮਾਰੀ ਜਾਂਦੀ ਹੈ, ਉਸ ਨੂੰ ਦਾਖਲ ਕੀਤਾ ਜਾਂਦਾ, ਡਾਕਟਰ ਇਲਾਜ ਕਰਦੇ, ਕਦੇ ਜਦੋਂ ਨਹੀਂ ਉਹਨਾਂ ਦਾ ਇਲਾਜ ਸਫਲ ਹੁੰਦਾ, ਮੌਤ ਹੋ ਜਾਂਦੀ ਹੈ, ਅਤੇ ਉਸ ਵੇਲੇ ਨਾਂ ਨਹੀਂ, ਉਸ ਵੇਲੇ ਕਹਿੰਦੇ ਡੈੱਡ ਬਾਡੀ ਲੈ ਜਾਓ, ਇਹ ਬਾਡੀ ਡੈੱਡ ਹੋ ਜਾਂਦੀ ਹੈ, ਕਿਉਂਕਿ ਜੋਤ ਪਰਮਾਤਮਾ ਦੀ ਸੀ ਉਹ ਪਰਮਾਤਮਾ ਵਿੱਚ ਚਲੀ ਗਈ ਹੈ। ਅਤੇ ਇਹ ਸਰੀਰ ਜਿਹੜਾ ਇਹ ਪੰਜਾਂ ਤੱਤਾਂ ਦੇ ਵਿੱਚ, ਬੀਬੀ ਜਸਵੰਤ ਕੌਰ ਜੀ ਉਹਨਾਂ ਦਾ ਸਰੀਰ ਸਾਡੇ ਸਾਹਮਣੇ ਆ, ਕੁਝ ਸਮਾਂ ਹੈ, ਫਿਰ ਇਹ ਪੰਜਾਂ ਤੱਤਾਂ ਦੇ ਵਿੱਚ ਰਲ ਜਾਣਾ ਹੈ। ਪੰਜਾਂ ਤੱਤਾਂ ਤੋਂ ਹੀ ਬਣਾਇਆ ਸੀ ਪਰਮਾਤਮਾ ਨੇ, ਅਤੇ ਪੰਜਾਂ ਤੱਤਾਂ ਵਿੱਚ ਇਸਨੇ ਮਲੀਨ ਹੋ ਜਾਣਾ ਹੈ। ਉਹਨਾਂ ਦੇ ਕੀਤੇ ਹੋਏ ਕਰਮ, ਕੀਤੀਆਂ ਹੋਈਆਂ ਗੱਲਾਂ, ਸੰਸਾਰ 'ਤੇ ਕਰਮ ਨਹੀਂ ਮਰਦੇ ਮਨੁੱਖ ਦੇ, ਕਰਮ ਸੰਸਾਰ ਵਿੱਚ ਰਹਿੰਦੇ ਨੇ ਅਤੇ ਕਰਮ ਨਾਲ ਵੀ ਜਾਂਦੇ ਨੇ। ਅਸੀਂ ਜਦੋਂ ਕਿਸੇ ਦੇ ਜਾਣ ਦੇ ਪਿੱਛੋਂ ਉਸ ਦੇ ਘਰ ਬੈਠਦੇ, ਉਹਦੀਆਂ ਗੱਲਾਂ ਕਰਦੇ ਹਾਂ ਕਿ ਇਹ ਮਨੁੱਖ ਬੜਾ ਚੰਗਾ ਸੀ, ਕਿਸੇ ਦੇ ਦੁੱਖ ਨੂੰ ਵਡਾਉਂਦਾ ਸੀ, ਆਪਣਾ ਦੁੱਖ ਸਮਝਦਾ ਸੀ, ਸੱਚ ਬੋਲਦਾ ਸੀ, ਮਾੜਾ ਕਰਮ ਨਹੀਂ ਸੀ ਕਰਦਾ। ਇਹ ਉਹਦੀਆਂ ਚੰਗੀਆਂ ਗੱਲਾਂ ਜਿਹੜੀਆਂ ਉਹਦੀਆਂ ਯਾਦ ਕੀਤੀਆਂ ਜਾਂਦੀਆਂ, ਜਿਹੜੇ ਸੰਸਾਰ ਵਿੱਚ ਆਪਣੀ ਛੱਡ ਜਾਂਦਾ ਚੰਗੇ ਕਰਮ, ਅਤੇ ਪਰਮਾਤਮਾ ਦੀ ਦਰਗਾਹ ਵਿੱਚ ਵੀ ਜਾ ਕੇ ਉਹ ਸੁਰਖਰੂ ਹੋ ਜਾਂਦਾ, ਕਿਉਂਕਿ ਉਸਨੇ ਸਦਾ ਮੌਤ ਚੇਤੇ ਰੱਖੀ ਹੈ। ਅਤੇ ਜਦੋਂ ਮਨੁੱਖ ਮੌਤ ਨੂੰ ਚੇਤੇ ਰੱਖਦਾ, ਉਹ ਕਦੇ ਵੀ ਮਾੜਾ ਕਰਮ ਨਹੀਂ ਕਰਦਾ, ਕਿ ਪਤਾ ਨਹੀਂ ਮੈਨੂੰ ਅਗਲਾ ਸਵਾਸ ਆਉਣਾ ਕਿ ਨਹੀਂ ਆਉਣਾ, ਅਤੇ ਮੈਂ ਕਿਉਂ ਇਹ ਮਾੜਾ ਕਰਮ ਕਰਾਂ। ਸਤਿਗੁਰਾਂ ਦਾ ਬਚਨ ਆ ਗੁਰੂ ਅਮਰਦਾਸ ਮਹਾਰਾਜ ਜੀ ਦਾ ਅਨੰਦ ਸਾਹਿਬ ਦੇ ਵਿੱਚ, ਇਹ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਚੱਲੇ ਨਾ ਹੀ ਤੇਰੇ ਨਾਲੇ, ਸਾਥ ਤੇਰੇ ਚੱਲੇ ਨਾ ਹੀ ਤਿਸ ਨਾਲ ਕਿਉਂ ਚਿੱਤ ਲਾਈਐ। ਅਗਲਾ ਬਚਨ ਹੈ, ਐਸਾ ਕਾ ਮੂਲੇ ਨਾ ਕੀਚੈ ਜਿੱਤ ਅੰਤ ਪੱਛੋਂ ਤਾਈਐ। ਇਹ ਪਰਿਵਾਰ, ਇਹ ਤੇਰਾ
ਜਿਹੜਾ ਤੈਨੂੰ ਮਿਲਿਆ ਸੰਸਾਰ ਦੇ ਵਿੱਚ, ਇਹ ਤੇਰਾ ਕੁਟੰਬ ਹੈ, ਤੇਰੇ ਕਿਸੇ ਨੇ ਸਾਥ ਨਹੀਂ ਜਾਣਾ। ਮਤ ਇਹਨਾਂ ਦੇ ਲਾਲਚ ਪਿੱਛੇ ਲੱਗ ਕੇ, ਬੱਚਿਆਂ ਦੇ ਪਰਿਵਾਰ ਦੇ ਲਾਲਚ ਪਿੱਛੇ ਕਰਕੇ ਕਿਸੇ ਦੇ ਨਾਲ ਮਾੜਾ ਕਰੇ, ਕਿਸੇ ਨਾਲ ਵਧੀਕੀ ਕਰੇ, ਕਿਸੇ ਦਾ ਹੱਕ ਖੋਹ ਕੇ ਇਹਨਾਂ ਨੂੰ ਖਵਾਵੇਂ, ਜਦੋਂ ਲੇਖਾ ਦੇਣਾ ਲੇਖਾ ਤੇਰੇ ਕੋਲ ਨਾ, ਫਿਰ ਤੈਨੂੰ ਪਛਤਾਉਣਾ ਪਵੇਗਾ ਕਿ ਮੈਂ ਕਿਸ ਵਾਸਤੇ ਇਹ ਮਾੜਾ ਕਰਮ ਕੀਤਾ ਸੀ। ਸਤਿਗੁਰੂ ਜੀ ਸਮਝਾਉਂਦੇ ਨੇ, ਇਹ ਕੁਟੰਬ ਤੂੰ ਜੇ ਦੇਖਦਾ ਚੱਲੇ ਨਾ ਹੀ ਤੇਰੇ ਨਾਲੇ, ਸਾਹ ਤੇਰੇ ਚੱਲੇ ਨਾ ਹੀ ਤਿਸ ਨਾਲ, ਕਿਉਂ ਚਿੱਤ ਲਾਈਐ ਐਸਾ ਕਾ ਮੂਲੇ ਨਾ ਕੀਚੈ, ਜਿੱਤ ਅੰਤ ਪੱਛੋਂ ਤਾਈਐ। ਪਛਤਾਉਣਾ ਪਵੇਗਾ ਇਸ ਕਰਕੇ, ਚੰਗੇ ਕਰਮ ਕਰ ਅਤੇ ਗੁਰੂ ਦੀ ਬਾਣੀ ਸਤਿਗੁਰਾਂ ਦੀ ਜਿਸ ਨੂੰ ਆਪਾਂ ਨਮਸਕਾਰ ਕਰਦੇ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਭਗਤਾਂ ਦੀ ਬਾਣੀ, ਸਤਿਗੁਰਾਂ ਦੀ ਬਾਣੀ, ਮਹਾਂਪੁਰਸ਼ਾਂ ਦੀ ਬਾਣੀ, ਉਹ ਸਾਨੂੰ ਇਹੋ ਹੀ ਸਮਝਾਉਂਦੇ ਨੇ ਕਿ ਹੇ ਭਾਈ ਸੰਸਾਰ ਵਿੱਚ ਆਏ ਹਾਂ, ਚੰਗੇ ਕਰਮ ਕਰੀਏ, ਚੰਗੇ ਕਰਮ ਕਰਦਿਆਂ ਕਰਦਿਆਂ ਲੋਕ ਵੀ ਸੁਹੇਲਾ ਹੋ ਜਾਵੇਗਾ ਅਤੇ ਪਰਲੋਕ ਵੀ ਸੁਹੇਲਾ ਹੋ ਜਾਵੇਗਾ। ਇਹ ਸਾਨੂੰ ਗੁਰੂ ਦੀ ਮੱਤ ਹੈ ਕਿ ਸੰਸਾਰ 'ਤੇ ਸਦਾ ਬੈਠ ਨਹੀਂ ਰਹਿਣਾ, ਪਰ ਜਦੋਂ ਅਸੀਂ ਸੰਸਾਰ ਦੇ ਨਾਲ ਜੁੜੇ ਹਾਂ, ਮਾਇਆ ਦੇ ਮੋਹ ਦੇ ਨਾਲ ਜੁੜੇ ਹਾਂ ਅਤੇ ਸੰਸਾਰ ਵਿੱਚ ਆਪਾਂ ਵਿਚਰਦੇ ਹਾਂ, ਕੋਈ ਮਾਇਆ ਦੇ ਮੋਹ ਕਰਕੇ, ਸਾਡੀ ਮਾਂ ਹੈ, ਕੋਈ ਪਿਤਾ ਹੈ, ਕੋਈ ਭੈਣ ਹੈ, ਭਰਾ, ਸੰਗੀ, ਸਾਥੀ, ਰਿਸ਼ਤੇਦਾਰੀਆਂ ਨੇ, ਇਹ ਮੋਹ ਕਰਕੇ ਆ ਸਾਰਾ ਹੀ। ਅਤੇ ਜਦੋਂ ਕੋਈ ਮਨੁੱਖ ਸੰਸਾਰ ਤੋਂ ਜਾਂਦਾ, ਜਿੰਨਾ ਜਿੰਨਾ ਸਾਡਾ ਉਸ ਨਾਲ ਮੋਹ ਹੈ, ਉਹਨਾਂ ਉਹਨਾਂ ਸਾਨੂੰ ਦੁੱਖ ਹੁੰਦਾ। ਕਿਸੇ ਦਾ ਕੋਈ ਘਰ ਜੀ ਵਿੱਚੋਂ ਚਲੇ ਜਾਵੇ, ਸਾਡਾ ਉਹਨਾਂ ਨੂੰ ਨਹੀਂ ਲੈਣਾ ਦੇਣਾ ਅਤੇ ਸਾਨੂੰ ਕੋਈ ਦੁੱਖ ਨਹੀਂ ਹੈ। ਪਰ ਜਦੋਂ ਸਾਡਾ ਆਪਣਾ ਜਾਂਦਾ, ਕਿਉਂਕਿ ਸਾਡੀ ਆਪਣਾ ਤਾਂ ਉਹਦੇ ਨਾਲ ਹੈ, ਇਹ ਹੈ ਮੋਹ। ਅਤੇ ਇਹ ਜਦੋਂ ਮੋਹ ਅਸੀਂ ਦੇਖਦੇ ਹਾਂ, ਸਤਿਗੁਰੂ ਅਮਰਦਾਸ ਮਹਾਰਾਜ ਜੀ ਪਵਿੱਤਰ ਬਚਨ ਕਰਦੇ ਨਨ ਸਾਹਿਬ ਦੇ ਜਾ ਵਿੱਚ, ਕੁਰਬਾਨ ਕੀਤਾ ਤਿਸੇ ਵਿੱਚੋਂ ਜਿਨ ਮੋਹ ਮਿੱਠਾ ਲਾਇਆ। ਮੈਂ ਉਸ ਤੋਂ ਕੁਰਬਾਨ ਜਾਂਦਾ ਜਿਸ ਪਰਮਾਤਮਾ ਨੇ ਇਹ ਮਿੱਠਾ ਮੋਹ ਲਾ ਕੇ ਦੁਨੀਆ ਨੂੰ ਚਲਾਇਆ ਹੈ। ਅਤੇ ਇਸ ਮੋਹ ਵਿੱਚ ਰਹਿੰਦਿਆਂ, ਸੰਸਾਰ ਵਿੱਚ ਵਿਚਰਦਿਆਂ, ਜਦੋਂ ਸਾਡੇ ਕੋਲੋਂ ਕੋਈ ਜੀ ਜਾਂਦਾ ਹੈ, ਸਾਡੀ ਮਾਂ ਜਾਂਦੀ ਹੈ, ਜਿਸ ਮਾਂ ਨੇ ਬੱਚੇ ਨੂੰ 9 ਮਹੀਨੇ ਆਪਣੇ ਪੇਟ ਵਿੱਚ ਰੱਖ ਕੇ ਪਾਲਿਆ, ਆਪਣਾ ਖਾਣਾ ਪੀਣਾ ਆਪਣੇ ਸਵਾਦ ਛੱਡ ਦਿੱਤੇ ਬੱਚੇ ਵਾਸਤੇ, ਅਤੇ ਬੱਚੇ ਵਾਸਤੇ ਫਿਰ ਉਹ ਜਿਉਂਦੀ ਹੈ, ਬੱਚਾ ਦੇਸ਼ ਆ, ਪ੍ਰਦੇਸ਼ ਹੈ, ਮਾਂ ਆਪਣੇ ਬੱਚੇ ਵਾਸਤੇ ਅਰਦਾਸ ਕਰਦੀ ਹੈ, ਮਾਂ ਆਪਣੇ ਬੱਚੇ ਨੂੰ ਸਦਾ ਹੀ ਪਾਲਦੀ ਹੈ। ਬੱਚਾ ਜਵਾਨ ਵੀ ਹੋ ਜਾਵੇ, ਮਾਂ ਦੇ ਸਾਹਮਣੇ ਬਜ਼ੁਰਗ ਵੀ ਹੋ ਜਾਵੇ, ਉਹਦੇ ਸਾਹਮਣੇ ਉਹਦਾ ਬੱਚਾ ਹੀ ਹੈ, ਉਹ ਉਸੇ ਨਿਗਾਹ ਨਾਲ ਵੇਖਦੀ ਹੈ, ਉਹਦੇ ਛੋਟੇ ਦੇ ਨਾਂ ਦੇ ਨਾਲ ਬੁਲਾਉਂਦੀ ਹੈ, ਹੋਰ ਕੋਈ ਨਹੀਂ ਬੁਲਾਉਂਦਾ। ਇੱਕ ਮਾਂ ਨੂੰ ਇਹ ਸੁਭਾਗ ਹੈ ਕਿ ਉਹ ਛੋਟੇ ਨਾਲ ਨਾਲ ਆਵਾਜ਼ ਮਾਰਦੀ ਹੈ, ਅਤੇ ਉਹ ਨਾਂ ਸੁਣ ਕੇ ਮਨੁੱਖ ਨੂੰ ਖੁਸ਼ੀ ਹੁੰਦੀ ਹੈ ਆਪਣੀ ਮਾਂ ਦੇ ਕੋਲੋਂ ਸੁਣ ਕੇ ਕਿ ਮੇਰੀ ਮਾਂ ਮੈਨੂੰ ਇਸ ਤਰ੍ਹਾਂ ਆਵਾਜ਼ ਮਾਰਦੀ ਸੀ। ਇਹ ਮਾਂ ਇੱਕ ਐਸਾ ਪਿਆਰ ਹੈ, ਕਿਸੇ ਨੇ ਬੜਾ ਸੋਹਣਾ ਲਿਖਿਆ ਕਵੀ ਨੇ, ਮਾਂ ਜਿਹਾ ਘਣਸ਼ਾਵਾਂ ਬੂਟਾ ਜੱਗ 'ਤੇ ਨਜ਼ਰ ਨਾ ਆਏ, ਜਿਸ ਤੋਂ ਛਾਂ ਉਧਾਰੀ ਲੈ ਕੇ ਰੱਬ ਨੇ ਸਵਰਗ ਬਣਾਏ, ਬਾਕੀ ਕੁੱਲ ਦੁਨੀਆ ਦੇ ਬੂਟੇ ਜੜ ਸੁੱਕਿਆਂ ਸੁੱਕ ਜਾਂਦੇ, ਪਰ ਇਹਨਾਂ ਫੁੱਲਾਂ ਦੇ ਕਮਲਾਇਆਂ ਇਹ ਬੂਟਾ ਸੁੱਕ ਜਾਏ। ਮਾਂ ਇੱਕ ਐਸਾ ਬੂਟਾ ਦੁਨੀਆ ਦੇ ਵਿੱਚ ਜੋ ਬਨਸਪਤੀ ਹੈ ਉਹ ਜੜ੍ਹਾਂ ਤੋਂ ਸੁੱਕਦੀ ਹੈ ਅਤੇ ਫੁੱਲ ਕਮਲਾ ਜਾਂਦੇ, ਪਰ ਮਾਂ ਐਸਾ ਬੂਟਾ ਜਦੋਂ ਇਹਦੇ ਫੁੱਲ ਕਮਲ ਆਉਂਦੇ ਨੇ, ਮਾਂ ਦਾ ਬੱਚਾ ਬਿਮਾਰ ਹੋਏ ਪੁੱਛਣ ਦੀ ਲੋੜ ਨਹੀਂ, ਉਹਦਾ ਚਿਹਰਾ ਕਮਲਾਇਆ ਦੱਸੇਗਾ ਤੁਹਾਨੂੰ ਕਿ ਮਾਂ ਦਾ ਕੋਈ ਬੱਚਾ, ਉਹਦਾ ਜੀ ਕੋਈ ਬਿਮਾਰ ਹੈ, ਉਹਦਾ ਚਿਹਰਾ ਜਿਹੜਾ ਮੁਰਝਾਇਆ ਹੈ। ਜਿੰਨਾ ਚਿਰ ਉਹ ਬੱਚਾ ਰੋਟੀ ਨਹੀਂ ਖਾ ਲੈਂਦਾ ਤੰਦਰੁਸਤ ਹੋ ਕੇ, ਮਾਂ ਖੁਸ਼ ਨਹੀਂ ਹੁੰਦੀ, ਉਹਦੇ ਚਿਹਰੇ 'ਤੇ ਖੁਸ਼ੀ ਨਹੀਂ ਆਉਂਦੀ। ਇਹ ਵੱਖਰੀ ਗੱਲ ਹੈ, ਅੱਜ ਅਸੀਂ ਮਾਂ ਪਿਤਾ ਦੇ ਆਪਣੇ ਬਜ਼ੁਰਗਾਂ ਦੇ ਫਰਜ਼ਾਂ ਨੂੰ ਭੁੱਲ ਜਾਂਦੇ ਹਾਂ, ਅਤੇ ਉਹ ਕਰਮ ਕਰਦੇ ਉਹਨਾਂ ਦੇ ਨਾਲ ਜਿਹੜੇ ਕਰਦੇ ਹਾਂ, ਸਾਨੂੰ ਸੁਣਦਿਆਂ ਕਹਿੰਦਿਆਂ ਪੜ੍ਹਦਿਆਂ ਵੀ ਸ਼ਰਮ ਆਉਂਦੀ ਹੈ ਜੋ ਆਪਾਂ ਅੱਜ ਦੇਖ ਰਹੇ ਸਮਾਜ ਵਿੱਚ ਕੀ ਹੋ ਰਿਹਾ, ਖਾਸ ਕਰਕੇ ਸਾਡੇ ਆਪਣੇ ਦੇਸ਼ ਵਿੱਚ ਜਿੱਥੋਂ ਅਸੀਂ ਆਏ ਹਾਂ, ਉੱਥੇ ਕੀ ਹੋ ਰਿਹਾ। 10-10, 100-100 ਰੁਪਈਏ 'ਤੇ ਨਸ਼ਿਆਂ ਵਿੱਚ ਲੱਗ ਕੇ ਬੱਚੇ ਕਿਵੇਂ ਮਾਤਾ ਪਿਤਾ ਦੇ ਨਾਲ ਵਧੀਕੀਆਂ ਕਰ ਰਹੇ ਨੇ, ਪਰ ਮਾਤਾ ਪਿਤਾ ਫਿਰ ਵੀ ਉਹ ਆਪਣੇ ਬੱਚੇ ਨੂੰ ਉਹਦਾ ਜਿਹੜਾ ਗੁਨਾਹ ਉਹਨੂੰ ਚਿਤਾਰਦੇ ਨਹੀਂ, ਫਿਰ ਵੀ ਉਹ ਆਪਣੇ ਗਲ ਨਾਲ ਆਉਂਦੇ ਨੇ। ਐਸੀ ਇਹ ਮਾਂ ਬੀਬੀ ਜਸਵੰਤ ਕੌਰ ਸੁਰੈਣ, ਪਰਮਾਤਮਾ ਨੇ ਇਹਨਾਂ ਨੂੰ 81 ਸਾਲ ਦੀ ਉਮਰ ਬਖਸ਼ਿਸ਼ ਕੀਤੀ ਹੈ, ਆਪਣੇ ਬੱਚਿਆਂ ਨੂੰ ਛੱਡ ਕੇ ਸੰਸਾਰ ਤੋਂ ਚਲੇ ਗਏ ਨੇ। ਇਸ ਸੰਸਾਰ ਦਾ ਵਿਧਾਨ ਹੈ ਕਿ ਹਰ ਇੱਕ ਨੇ ਜਾਣਾ, ਇੱਥੇ ਅਸੀਂ ਕੁਛ ਨਹੀਂ ਕਰ ਸਕਦੇ, ਨਾਂਗੇ ਆਉਣਾ ਨਾਂਗੇ ਜਾਣਾ, ਹਰ ਹੁਕਮ ਪਾਇਆ ਕਿਆ ਕੀਜੈ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸਿਉਂ ਕੀਜੈ, ਗੁਰਮੁਖ ਹੋਏ ਸੋ ਭਾਣਾ ਮੰਨੇ, ਸਹਿਜੇ ਹਰਸ ਪੀਜੈ।
केवल गुरु के सन्मुख हो के उस परमात्मा के भाणे नूं मन सकते हाँ। तो उहदा भाणा मनना ही उहदी रजा विच रहना ही साडे वास्ते ये साडा भला है, क्योंकि जिहड़ा चल गया उहदे वास्ते असीं कुछ नहीं कर सकते, उन्हें वापस नहीं आना, असीं उहनां कोल चले जाना, उहनां नहीं आना। तो सतगुरु जी कहिंदे ने कि हे भाई, परमात्मा का नाम जप ज्यो मंदर को थामै थम्मन, त्यों गुर का शब्द मने अस्थम्मन। ये समा बड़ा दुखदाई हुंदा है, किसी नूं उपदेश दईए तो उपदेश असर नहीं करता, क्योंकि ये दुख ऐसा है, विछोड़े का दुख है। घर चों जी गया, घर एक विचों एक माँ गई है, पुत्रां बच्चियां धियां नूं बहुत दुख हुंदा है, पर इस दुख का इलाज कोई नहीं है। जिस नाल जोर ना चली खले कीचे अरदास, केवल अरदास कर सकते हैं। तो अरदास करन वास्ते असीं सारे आपां इस परिवार के दुख विच शामिल हो के होना आए हैं। बीबी जसवंत कौर जी सरैन, उन्हां दे पति सरदार बहादुर सिंह सरैन, इन्हां दा पेका पिंड बरमी जिला लुधियाणा विच, सोहरा पिंड चचड़ाड़ी ये भी जिला लुधियाणा विच है। इन्हां दा एक बेटा काका गुरविंदर सिंह सरैन, उन्हां दी सुपत्नी बीबी परमजीत कौरी सरैन, अपने पिछे दो पोतरे काका जोबन सिंह, शब्दजोत सिंह सरैन, इन्हां सारिआं नूं ही मंगलवार 4 जनवरी तकरीबन सवेरे 8 बजे सरी हस्पताल विच अलविदा कहिंदे होइआं संसार तों कूच कर गए। कुछ समा उन्हां दा शरीर साढ़े सामने है, ये भी पंजां तत्तां विच विलीन हो जाना है। उन्हां दे कर्म, उन्हां दीआं नाल कीतीआं होईआं गल्लां वह सानूं याद रह जाणगीआं। सो आपां सारे ही इन्हां बच्चिआं परिवार के दुख विच शामिल होण वास्ते आए हाँ। सो सब नूं बेनती है कि आओ सारे ही आपां मिल के सतगुरां दे चरणां विच अरदास बेनती करिए। सब ने बेनती प्रवान करनी जी। ਵਾਹਿਗੁਰੂ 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 ਸਾਹਿਬ ਜੀ ਤੁਧ ਆਗੇ ਅਰਦਾਸ ਹਮਾਰੀ, ਜੀਓ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਏ ਵਾਰ, ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ, ਪ੍ਰਥਮ ਭਗਵਤੀ ਸਿਮਰਕੈ ਗੁਰ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਏ। ਅਰਜਨ ਹਰ ਗੋਬਿੰਦ ਨਉ ਸਿਮਰਾਉਂ, ਸ੍ਰੀ ਹਰਾਏ ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿੱਠੇ ਸਭ ਦੁੱਖ ਜਾਏ, ਤੇਗ ਬਹਾਦਰ ਸਿਮਰਿਆ ਘਰ ਨਉ ਨਿਧ ਆਵੈ ਧਾਏ, ਸਭ ਥਾਈਂ ਹੋਏ ਸਹਾਏ ਦਸਵੇਂ ਪਾਤਸ਼ਾਹ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਧਰ, ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਪਿਆਰਿਆਂ ਚਾਹੋ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ ਵੰਡ ਛਕਿਆ, ਦੇਗ ਚਲਾਈ ਤੇਗ ਵਾਹੀ ਦੇਖ ਕੇ ਅਣਡਿੱਠ ਕੀਤਾ, ਤਿੰਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ, ਖਾਲਸਾ ਸਾਹਿਬ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ ਖੋਪਰੀਆਂ ਲੁਹਾਈਆਂ ਚਰਖੜੀਆਂ ਤੇ ਚੜ੍ਹੇ, ਤਨ ਆਰਿਆਂ ਨਾਲ ਚਰਾਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸੁਵਾਸਾਂ ਨਾਲ ਨਿਭਾਹੀ, ਤਿੰਨਾਂ ਦੀ ਕਮਾਈ ਦਾ ਧਿਆਨ ਧਰ, ਖਾਲਸਾ ਸਾਹਿਬ ਬੋਲੋ ਜੀ। ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਜੀ ਕੇ ਦਰਸ਼ਨ ਦੀਦਾਰ ਦਾ ਧਿਆਨ ਧਰ, ਖਾਲਸਾ ਸਾਹਿਬ ਬੋਲੋ ਜੀ। ਪ੍ਰਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ, ਸਰਬੱਤ ਖਾਲਸਾ ਜੀ ਕੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਚਿਤ ਆਵੈ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੈ, ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰੱਛਿਆ ਰਿਆਇਤ, ਦੇਗ ਤੇਗ ਫਤਿਹ ਬਿਰਦ ਕੀ ਪੈਜ, ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਏ, ਖਾਲਸਾ ਜੀ ਕੇ ਬੋਲਬਾਲੇ ਬੋਲੋ ਜੀ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਸਾਹਿਬ ਜੀ ਕੇ ਇਸ਼ਨਾਨ, ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ, ਧਰਮ ਕਾ ਜੈਕਾਰ ਬੋਲੋ ਜੀ। ਸਿੱਖਾਂ ਦਾ ਮਨ ਨੀਵਾਂ, ਮਤ ਉੱਚੀ, ਮਤ ਦਾ ਰਾਖਾ ਆਪ ਵਾਹਿਗੁਰੂ। ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀਓ, ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ, ਖੁੱਲ੍ਹੇ ਦਰਸ਼ਨ ਦਦਾਰ ਸੇਵਾ ਸੰਭਾਲ ਦਾ ਦਾਨ, ਖਾਲਸਾ ਜੀ ਨੂੰ ਬਖਸ਼ੋ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਅਕਾਲ ਪੁਰਖ ਪਿਤਾ ਵਾਹਿਗੁਰੂ, ਧੰਨ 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 ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਚਰਨਾ ਕਮਲਾਂ ਵਿੱਚ ਅਰਦਾਸ ਬੇਨਤੀ, ਆਪ ਦੇ ਪਵਿੱਤਰ ਬਚਨ ਜਿਹਾ ਚੀਰੀ ਲਿਖਿਆ, ਤੇਹਾ ਹੁਕਮ ਕਮਾਏ, ਘੱਲੇ ਆਵੇ ਨਾਨਕਾ ਸੱਦੇ ਉੱਠੀ ਜਾਏ, ਜੋ ਆਇਆ ਸੋ ਚੱਲ ਸੀ, ਸਭ ਕੋਈ ਆਈ ਵਾਰੀਆ ਦੇ ਅਟਲ ਹੁਕਮ ਅੰਦਰ,
आप जी दे दर घर दे सी सरैन बख्शिश की आज भोग दे पिछले दिन परिवार को सदीवी विछोड़ा दे के परलोक गमन कर गए सन। सतगुरु जी उन्हां दे अंतम संस्कार ते समूह परिवार समूह संगतां इस अस्थान ते एकत्र होईयां ने। अमृतमई बाणी जपजी साहब दे जाप गुरबचना दी विचार होई जी। याप करदिआं विचारां करदिआं दसरिआं तो होईयां अनेकां भुल्लां दी माफ़ी बख्शिश करनी जी। अगे तो सुमत बख्शिश करके अदब सत्कार प्यार भावना दे नाल गुरबाणी पण सुनदा बल बख्शिश करना। गुरबाणी दा पवित्र उपदेश समूह परिवार समूह संगतां दे हिरदिआं ते वसाउणा। सतगुरु जी समूह साध संगत वल्लों अरदास बेनती रहमत करनी विछड़ी होई आत्मा नूं सदीव काल वास्ते अपने चरणों में निवास बख्शिश करना। आवागमन के चक्कर तो बचाना पिछे परिवार बच्चे बच्चिया रिश्तेदार संबंधियों भाणा मन का बल बख्शिश करना। अगे तो समूह सिरान परिवार के सिर पर मेहर प्रत रखना घर में सुख शांति दुखा कलेशा विघना तकलीफा के नाश करने बेनती प्रवान करनिया जी। धन गुरु ग्रंथ साहब महाराज जी धार्मिक मर्यादा अनुसार मृतक देह नूं अगन भेटा करना पाशा आ गया। बख्शिश करो सही प्यारे मेल जिन्हां मिलिया तेरा नाम चित्त्या वै नानक नाम चढ़दी कला तेरे भाणे सरबत दा भला। वाहिगुरू जी का खालसा वाहिगुरू जी की फतेह। बोले सो निहाल सत श्री अकाल। वाहिगुरू जी का खालसा वाहिगुरू जी की फतेह। हुण केवल परिवारक मैंबर जां जिहड़े वीर भैण बाद विच आए जिन्हां दर्शन नहीं कीते वह दर्शन कर सकते हैं बेनती प्रवान करनी जी। वाहिगुरू जी का खालसा वाहिगुरू जी की फतेह। वाहे गुरु वाहे गुरु वाहे गुरु।
वाहे गुरु वाहे गुरु वाहे गुरु।
ਬੇਨਤੀ ਸਾਰੀ ਸਤਸੰਗ ਨੂੰ ਬੈਠਣ ਦੀ ਕਿਰਪਾ ਕਰੋ ਜੀ। ਵਾਹਿਗੁਰੂ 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 ਸਾਹਿਬ ਜੀ। ਸੋਹਿਲਾ ਰਾਗ ਗੌੜ ਦੀ ਕੀ ਮਹੱਲਾ ਪਹਿਲਾ, ਇੱਕਿਓ ਅੰਕਾਰ ਸਤਿਗੁਰ ਪ੍ਰਸਾਦ। ਜੈ ਕਰ ਕੀਰਤਾ ਖੀਏ ਕਰਤੇ ਕਾ ਹੋਏ ਵਿਚਾਰੋ, ਤਿਤ ਕਰ ਗਾਵੋ ਸੋਹਿਲਾ ਸਿਵ ਰਹੋ ਸਿਰਜਣਹਾਰੋ। ਤੁਮ ਗਾਵੋ ਮੇਰੇ ਨਿਰਭਉ ਕਾ ਸੋਹਿਲਾ, ਹਉਂ ਵਾਰੀ ਜਿਤ ਸੋਹਿਲੇ ਸਦਾ ਸੁਖ ਹੋਏ ਰਹਾਓ। ਨਿਤ ਨਿਤ ਜੀ ਅੜੇ ਸਮਾਲੀਅਨ ਦੇਖੇਗਾ ਦੇਵਨਹਾਰ, ਤੇਰੇ ਦਾਨੇ ਕੀਮਤ ਨਾ ਪੋਏ ਤਸਤਾ ਤੇ ਕਵਣ ਸੁਮਾਰ। ਸੰਬਤ ਸਾਹਾ ਲਿਖਿਆ ਮਿਲ ਕਰ ਪਾਵੋ ਤੇਲ, ਦੇਹੋ ਸੱਜਣ ਅਸੀਸੜੀਆਂ ਜੋ ਹੋਵੇ ਸਹਿਬ ਸਿਉ ਮੇਲ। ਘਰ ਘਰ ਇਹੋ ਪਹੁਚਾ ਸਦੜੇ ਨਿਤ ਪਵਨ, ਸੱਦਣ ਹਾਰਾ ਸਿਮਰੀਐ ਨਾਨਕ ਸੇ ਦੇਹ ਅਵਨ। ਰਾਗ ਆਸਾ ਮਹੱਲਾ ਪਹਿਲਾ, ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਅਨੇਕ ਬਾਬਾ। ਜੈ ਕਰ ਕਰਤੇ ਕੀਰਤ ਹੋਏ ਸੋ ਘਰ ਆਖ ਵਡਾਈ ਤੋਏ ਰਹਾਓ। ਵਿਸੇ ਚਸਿਆਂ ਘੜੀਆਂ ਪਹਿਰਾਂ, ਥਿੱਤੀ ਵਾਰੀ ਮਾਹਾਂ ਹੋਵਾ ਸੂਰਜ ਏਕੋ ਰੁੱਤ ਅਨੇਕ, ਨਾਨਕ ਕਰਤੇ ਕੇ ਕੇਤੇ ਵੇਸ। ਰਾਗ ਧਨਾਸਰੀ ਮਹੱਲਾ ਪਹਿਲਾ, ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ, ਧੂਪ ਮਲ ਆਣ ਲੋ ਪਵਨ ਚਵਰੋ ਕਰੇ, ਸਗਲ ਬਨ ਰਾਏ ਫੁਲੰਤ ਜੋਤੀ। ਕੈਸੀ ਆਰਤੀ ਹੋਏ ਪਵਖੰਡਨਾ ਤੇਰੀ ਆਰਤੀ, ਅਨਹਤਾ ਸਬਦਵਾ ਜੰਤ ਪੇਰੀ ਰਹਾਓ। ਸਹਿਸ ਤਵ ਨੈਨ ਨਨ ਨੈਨ ਹੈ ਹੈ ਤੋਹੇ ਕਹੋ, ਸਹਿਸ ਮੂਰਤ ਨਨਾ ਏਕ ਤੋਹੀ, ਸਹਿਸ ਪਦ ਬਿਮਲ ਨਨ ਏਕ ਪਦ, ਗੰਧ ਬਿਨ ਸਹਿਸ ਤਵ ਗੰਧ ਇਵ ਚਲਤ ਮੋਹੀ। ਸਭ ਮਹਿ ਜੋਤ ਜੋਤ ਹੈ ਸੋਏ, ਤਿਸਦੇ ਚਾਨਣ ਸਭ ਮਹਿ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ, ਜੋਤ ਸੁਭਾਵੈ ਸੋ ਆਰਤੀ ਹੋਏ। ਹਰ ਚਰਨ ਕਮਲ ਮਕਰੰਦ, ਲੋਭਤ ਮਨੋ ਅੰਦ ਨ ਮੋਹੇ ਆਹੀ ਪਿਆਸਾ, ਕਿਰਪਾ ਜਲ ਦੇਹੇ ਨਾਨਕ ਸਾਰੰਗ ਕੋ ਹੋਏ, ਜਾਂ ਤੇ ਤਿਰਨਾਇ ਵਾਸਾ। ਰਾਗੋੜੀ ਪੂਰਬੀ ਮਹੱਲਾ ਚੌਥਾ, ਕਾਮ ਕਰੋ ਨਗਰ ਬਹੁ ਭਰਿਆ ਮਿਲ ਸਾਧੂ ਖੰਡਲ ਖੰਡਾ ਹੈ, ਪੂਰਬ ਲਿਖਤ ਲਿਖੇ ਗੁਰ ਪਾਇਆ ਮਨ ਹਰ ਲਿਓ ਮੰਡਲ ਮੰਡਾ ਹੈ, ਕਰ ਸਾਧੂ ਅੰਜਲੀ ਪੁਨ ਵੱਡਾ ਹੈ, ਕਰ ਡੰਡੋਤ ਪੁਨ ਵੱਡਾ ਹੈ ਰਹਾਓ। ਸਾਕਤ ਹਾਰਾ ਸਾਧਨਾ ਜਾਣਿਆ ਤਿਨ ਅੰਤਰ ਹਉ ਮੈਂ ਕੰਡਾ ਹੈ, ਜਿਉਂ ਜਿਉਂ ਚਲੇ ਚੁਬੇ ਦੁੱਖ ਪਾਵੇਂ, ਜਮ ਕਾਲ ਸੇ ਸਿਰ ਡੰਡਾ ਹੈ। ਹਰ ਜਨ ਹਰ ਹਰ ਨਾਮ ਸਮਾਣੇ, ਦੁੱਖ ਜਨਮ ਨਿਰਭਵ ਖੰਡਾ ਹੈ, ਅਵਨਾਸ਼ੀ ਪੁਰਖ ਪਾਇਆ ਪਰਮੇਸ਼ਰ ਬਹੁ ਸੋਭਖੰਡ ਬ੍ਰਹਿਮੰਡਾ ਹੈ। ਹਮ ਗਰੀਬ ਮਸਕੀਨ ਪ੍ਰਭ ਤੇਰੇ ਹਰ ਰਾਖ ਰਾਖ ਵੱਡ ਵੱਡਾ ਹੈ, ਜਨ ਨਾਨਕ ਨਾਮ ਆਧਾਰ ਟੇਕ ਹੈ, ਹਰ ਨਾਮੇ ਹੀ ਸੁਖ ਮੰਡਾ ਹੈ। ਰਾਗ ਗੌੜੀ ਪੂਰਬੀ ਮਹੱਲਾ ਪੰਜਵਾਂ, ਕਰੋਂ ਬੇਨੰਤੀ ਸੁਣ ਮੇਰੇ ਮੀਤਾ, ਸੰਤ ਟਹਿਲ ਕੀ ਬੇਲਾ, ਈਹਾਂ ਖਾੜ ਚਲੋ ਹਰ ਲਾਹਾ, ਆ ਗਏ ਬਸਨ ਸੁਹੇਲਾ। ਆਉਧ ਕਟੈ ਦਿਨ ਸੁਰੈ ਨਾਰੇ, ਮਨ ਗੁਰਮਿਲ ਕਾ ਸੁਵਾਰੇ ਰਹਾਓ। ਇਹ ਸੰਸਾਰ ਬੇਕਾਰ ਸੰਸੇ ਮਹਿ ਤਰਿਓ, ਬ੍ਰਹਮ ਗਿਆਨੀ ਜਿਸੇ ਜਗਾਏ ਪਿਆਵੈ ਇਹ ਰਸ, ਅਕਾਥਕਥਾ ਤਿਨ ਜਾਨੀ। ਜਾ ਕੋ ਆਏ ਸੋਈ ਬਿਹਾਜੋ, ਹਰ ਗੁਰ ਤੇ ਮਨ ਹੈ ਬਸੇਰਾ, ਨਿਜ ਘਰ ਮਹਿਲ ਪਾਵੋ ਸੁਖ ਸਹਿਜੇ, ਬਹੁਰ ਨ ਹੋਏ ਗੋ ਫੇਰਾ।
अंतरजामी पुरख बिदाते शरदा मन की पूरे, नानक दास एह सुख मांगै मोको कर संतन की तूरे। अंतरजामी पुरख बिदाते शरदा मन की पूरे, नानक दास एह सुख मांगै मोको कर संतन की तूरे। वाहिगुरु जी का खालसा, ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਸਾਰੀ ਸਾਧ ਸੰਗਤ, ਆਓ ਅਰਦਾਸ ਵਿੱਚ ਸ਼ਾਮਿਲ ਹੋਵੋ ਜੀ। ਵਾਹਿਗੁਰੂ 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 ਸਾਹਿਬ ਜੀ ਇੱਕ ਓਅੰਕਾਰ। ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਭਗਵਤੀ ਜੀ ਸਹਾਏ ਵਾਰ। ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰਕੈ ਗੁਰੂ ਨਾਨਕ ਲਈ ਧਿਆਏ। ਫਿਰੇ ਅੰਗਦ ਗੁਰ ਤੇ ਅਮਰਦਾਸ ਰਾਮਦਾਸ ਹੋਈ ਸਹਾਏ। ਅਰਜਨ ਹਰ ਗੋਬਿੰਦ ਨਾਉ ਸਿਮਰਾਉਂ ਸ੍ਰੀ ਹਰਾਏ। ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿੱਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਆ ਘਰ ਨਉ ਨਿਧ ਆਵੈ ਧਾਏ। ਸਭ ਥਾਈਂ ਹੋਏ ਸਹਾਏ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ। ਸਭ ਥਾਈਂ ਹੋਏ ਸਹਾਏ ਦਸਾਂ ਪਾਤਸ਼ਾਹੀਆਂ ਦੀ ਜੋਤ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਤਰ। ਖਾਲਸਾ ਸਾਹਿਬ ਲਓ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਅਕਾਲ ਪੁਰਖ ਪਿਤਾ ਵਾਹਿਗੁਰੂ, ਧੰਨ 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 ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਆਪ ਜੀ ਕੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ। ਆਪ ਦੇ ਪਵਿੱਤਰ ਬਚਨ ਰਾਣਾ ਰਾਓ ਨਾ ਕੋਰ ਹੈ ਰੰਗ ਨਾ ਤੁੰਗ ਫਕੀਰ। ਵਾਰੀ ਆਪੋ ਆਪਣੇ ਕੋਏ ਨਾ ਬੰਦਾ ਧੀਰ ਦੇ ਅਟਲ ਹੁਕਮੰਦਰ। ਆਪ ਦੇ ਦਰ ਘਰ ਦੇ ਸੇਵਕ ਬੀਬੀ ਜਸਵੰਤ ਕੌਰ ਜੀ ਸਰੈਨ। ਬਖਸ਼ਿਸ਼ ਕੀਤੀ ਆਜ ਵੀ ਭੋਗ ਦੇ ਪਿਛਲੇ ਦਿਨੀ ਪਰਿਵਾਰ ਨੂੰ ਸਦੀਵ ਵਿਛੋੜਾ ਦੇ ਕੇ ਪਰਲੋਕ ਗਮਨ ਕਰ ਗਏ ਸਨ। ਮਹਾਰਾਜ ਧਾਰਮਿਕ ਮਰਜ਼ਾਦਾ ਅਨੁਸਾਰ ਤਿੰਨਾਂ ਦਿਖੀ ਮ੍ਰਿਤਕ ਦੇਹ ਨੂੰ ਅਗਨ ਭੇਟਾ ਕਰਕੇ ਉਹਨਾਂ ਦੀ ਯਾਦ ਵਿੱਚ ਸੋਹਲੇ ਜੀ ਦਾ ਜਾਪ ਹੋਇਆ ਜੀ। ਜਾਪ ਕਰਦਿਆਂ ਸੇਵਾ ਕਰਦਿਆਂ ਦਸਰਿਆਂ ਤੋਂ ਹੋਈਆਂ ਅਨੇਕਾਂ ਭੁੱਲਾਂ ਦੀ ਮਾਹੀ ਬਖਸ਼ਿਸ਼ ਕਰਨੀ ਜੀ। ਅੱਗੇ ਤੋਂ ਸਮਤ ਬਖਸ਼ਿਸ਼ ਕਰਨੀ। ਗੁਰਬਾਣੀ ਦਾ ਪਵਿੱਤਰ ਉਪਦੇਸ਼ ਵਿਛੜੀ ਹੋਈ ਆਤਮਾ ਸਮੂਹ ਸਾਧ ਸੰਗਤ ਪਰਿਵਾਰ ਦੇ ਹਿਰਦਿਆਂ 'ਤੇ ਵਸਾਉਣਾ। ਸਤਿਗੁਰੂ ਜੀ ਸਮੂਹ ਸਾਧ ਸੰਗਤ ਵੱਲੋਂ ਆਪ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ। ਰਹਿਮਤ ਕਰਨ ਵਿਛੜੀ ਹੋਈ ਆਤਮਾ ਨੂੰ ਸਦੀਵ ਕਾਲ ਵਾਸਤੇ ਆਪਣੇ ਚਰਨਾਂ ਵਿੱਚ ਅਨਵਾਸ ਬਖਸ਼ਿਸ਼ ਕਰਨਾ। ਪਿੱਛੇ ਪਰਿਵਾਰ ਬੱਚੇ ਬੱਚੀਆਂ ਰਿਸ਼ਤੇਦਾਰਾਂ ਸੰਬੰਧੀਆਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨਾ। ਅੱਗੇ ਤੋਂ ਸਮੂਹ ਸਰੈਣ ਪਰਿਵਾਰ ਦੇ ਸਿਰ 'ਤੇ ਮਿਹਰ ਪ੍ਰਥ ਰੱਖਣਾ। ਘਰ ਵਿੱਚ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ। ਦੁੱਖਾਂ ਕਲੇਸ਼ਾਂ ਵਿਘਨਾਂ ਤਕਲੀਫਾਂ ਦੇ ਨਾਸ਼ ਕਰਨੇ। ਬੱਚਿਆਂ ਨੂੰ ਆਪਣੇ ਦਰ ਘਰ ਦਾ ਪਿਆਰ ਚੜ੍ਹਦੀ ਕਲਾ ਬਖਸ਼ਿਸ਼ ਕਰਨੀ। ਕੀਤੀਆਂ ਬੇਨਤੀਆਂ ਅਰਜੋਈਆਂ ਦਰ 'ਤੇ ਪ੍ਰਵਾਨ ਕਰਨੀਆਂ ਜੀ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤਿਆ ਵੈ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਹੁਣ ਆਪਾਂ ਸਾਰਿਆਂ ਨੇ ਸਰੀ ਵਿਖੇ ਗੁਰਦੁਆਰਾ ਦਸ਼ਮੇਸ਼ ਦਰਬਾਰ ਜੋ ਹਾਲ ਦੇ ਵਿੱਚੋਂ ਦੀ ਵੀ ਰਸਤਾ ਅਤੇ ਲੰਗਰ ਦੇ ਹਾਲ ਦੇ ਵਿੱਚੋਂ ਦੀ ਵੀ ਰਸਤਾ ਉੱਪਰ ਗੈਲਰੀ ਹਾਲ ਜਿੱਥੇ ਅਖੰਡ ਪਾਠ ਸਾਹਿਬ ਹੁੰਦੇ ਹਨ ਉੱਥੇ ਰੱਖੇ ਹੋਏ ਸਹਿ ਪਾਠ ਦੀ ਸੰਪੂਰਨਤਾ ਹੋਵੇਗੀ। ਇੱਕ ਸ਼ਬਦ ਦਾ ਕੀਰਤਨ ਹੋਵੇਗਾ। ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਹੋਵੇਗੀ। ਹੁਕਮਨਾਮਾ ਲੈ ਕੇ ਪਰਿਵਾਰ ਵੱਲੋਂ ਬੀਬੀ ਜਸਵੰਤ ਕੌਰ ਉਹਨਾਂ ਦੀ ਯਾਦ ਵਿੱਚ ਆਪ ਸੰਗਤਾਂ ਵਾਸਤੇ ਬੜੇ ਪਿਆਰ ਦੇ ਨਾਲ ਗੁਰੂ ਕਾ ਲੰਗਰ ਤਿਆਰ ਕਰਾਇਆ ਹੈ। ਸਭ ਨੂੰ ਬੇਨਤੀ ਹੈ ਪਰਿਵਾਰ ਵੱਲੋਂ ਸਭ ਨੇ ਗੁਰੂ ਕਾ ਲੰਗਰ ਛੱਕ ਕੇ ਜਾਣ ਦੀ ਕਿਰਪਾ ਕਰਨੀ। ਸੋ ਆਪ ਸਭ ਦੋਸਤ ਮਿੱਤਰ ਰਿਸ਼ਤੇਦਾਰ ਇਸ ਪਰਿਵਾਰ ਦੇ ਦੁੱਖ ਵਿੱਚ ਸ਼ਾਮਿਲ ਹੋ ਕੇ ਆ ਕੇ ਬੱਚਿਆਂ ਨੂੰ ਧੀਰਜ ਹੌਸਲਾ ਦਿੱਤਾ। ਸਮੂਹ ਸਰੈਣ ਪਰਿਵਾਰ ਵੱਲੋਂ ਆਈਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਲੋਕ ਭਗਤ ਕਬੀਰ ਜੀਓ ਕੇ।